ਸੁੰਦਰ ਨਗਰ ਦਾ ਵਾਕਿਆ ਜੀ ਇਹ ਕੁਛ ਦਿਨ ਪਹਿਲਾਂ ਅਸਲੀ ਗੱਲ ਇਹ ਹੈਗੀ ਹੈ ਕੁਛ ਦਿਨ ਪਹਿਲਾਂ ਮਨੋਜ ਜੈਨ ਜਿਹੜੇ ਸੁੰਦਰ ਨਗਰ ਦੇ ਨਿਵਾਸੀ ਹੈ ਉਹਨਾਂ ਨੇ ਸੋਸ਼ਲ ਮੀਡੀਆ 'ਤੇ ਬਿਆਨ ਦਿੱਤਾ ਚਾਰ ਬੰਦਿਆਂ ਖਿਲਾਫ਼ ਜਿਨ੍ਹਾਂ 'ਚ ਮੇਰੇ ਫਾਦਰ ਦਾ ਨਾਮ ਮੇਰੇ ਬ੍ਰਦਰ ਦਾ ਨਾਮ ਵਿਪਨ ਜੀ ਦਾ ਨਾਮ ਇਹਨਾਂ ਨੇ ਇਹ ਬਿਆਨ ਦਿੱਤਾ ਕਿ ਇਹ ਸੁੰਦਰ ਨਗਰ ਜੈਨ ਮੰਦਿਰ ਦੇ ਜੀਵ ਦੇ ਆ ਗੱਲੇ ਦੇ ਵਿੱਚੋਂ ਜਿਹੜੀ ਦਾਨ ਦੀ ਰਕਮ ਹੁੰਦੀ ਹੈ ਉਹ ਚੋਰੀ ਕਰਕੇ ਲੈ ਗਈ। ਸੁੰਦਰ ਨਗਰ ਜੈਨ ਮੰਦਿਰ ਪੁਲਿਸ ਚੌਂਕੀ ਦੇ ਕੋਲ ਮੰਦਿਰ ਹੈ ਉੱਥੇ ਮਨੋਜ ਜੈਨ ਜੀ ਨੇ ਬਿਆਨਬਾਜ਼ੀ ਦਿੱਤੀ ਹੈ ਕਿ ਇਹ ਚੋਰੀ ਕਰਕੇ ਪੈਸੇ ਲੈ ਗਏ। ਕੱਲ੍ਹ ਦਰੇਸੀ ਦੇ ਵਿੱਚ ਕਿਸੇ ਦੀ ਕਿਰਿਆ ਸੀਗੀ, ਸਾਰਾ ਜੈਨ ਸਮਾਜ ਦੇ ਇਕੱਠਾ ਹੋਇਆ ਸੀਗਾ, ਉੱਥੇ ਦੋਨੋਂ ਗਰੁੱਪ ਦੇ ਵਿੱਚ ਤੂੰ ਤੂੰ ਮੈਂ ਹੋ ਗਈ ਧੱਕਾ ਮੁੱਕੀ ਵੀ ਹੋਈ ਹੈ। ਉੱਥੇ ਮਨੋਜ ਜੈਨ ਇਹ ਗੱਲ ਕਹਿ ਕੇ ਗਿਆ ਮੈਂ ਤੁਹਾਨੂੰ ਸਭ ਨੂੰ ਦੇਖ ਲਵਾਂਗਾ। ਔਰ ਅੱਜ ਪੰਚਮ ਜੈਨ ਦੇ ਉੱਪਰ ਰਾਤ ਨੂੰ ਕੋਈ 7:45 ਦੇ ਕਰੀਬ ਸੁੰਦਰ ਨਗਰ ਚੌਂਕ ਦੇ ਵਿੱਚ ਹਮਲਾ ਹੋਇਆ ਹੈ। 4 ਤੋਂ 5 ਅਗਿਆਤ ਹਮਲਾਵਰ ਸੀਗੇ, ਬੁਰੀ ਤਰ੍ਹਾਂ ਮਾਰ ਕੁੱਟ ਕੇ ਗਏ ਹੈ। ਇਹ ਉੱਥੋਂ ਬਚ ਕੇ ਭੱਜਿਆ ਅਤੇ ਕਿਸੇ ਰਾਹਗੀਰ ਨੇ ਇਹਨੂੰ ਲਿਫਟ ਦੇ ਕੇ ਵਿਚਾਰਾ ਇੱਥੇ ਸਿਵਲ ਹਸਪਤਾਲ ਛੱਡ ਕੇ ਗਿਆ ਹੈਗਾ। ਇਹਨਾਂ ਦੀ ਡੈਜ਼ਿਗਨੇਸ਼ਨ ਕੀ ਹੈ ਉੱਥੇ ਮੰਦਿਰ 'ਚ? ਮੰਦਿਰ ਦੇ ਵਿੱਚ ਇੱਕ ਕੈਸ਼ੀਅਰ ਦੇ ਪਤਾ ਜੀ? ਨਹੀਂ, ਕੋਈ ਨਹੀਂ ਜੀਵ ਦੇ ਦੱਸ ਸਕਦੇ ਜੀ। ਉਹ 4 ਤੋਂ 5 ਬੰਦੇ ਸੀਗੇ ਜੀ, ਬਿਲਕੁਲ ਤਿਆਰ। ਇੱਥੇ ਦੇਖੋ ਜੀ, ਅਸੀਂ ਇਹ ਦੇਖਿਆ ਨਹੀਂ, ਪੇਸ਼ੈਂਟ ਨੇ ਦੇਖਿਆ। ਪੇਸ਼ੈਂਟ ਇਸ ਟਾਈਮ ਬਿਆਨ ਦੇਣ ਦੀ ਕੰਡੀਸ਼ਨ ਹੈ ਨਹੀਂ ਗਾ। ਸਰ ਤੁਹਾਨੂੰ ਸਵੇਰੇ ਤੋਂ ਲੱਗੋ ਇਸ ਟਾਈਮ 10 ਵਜੇ ਫੈਕਟਰੀ ਵੀ ਪਤਾ ਕਰ ਰਹੇ ਹਾਂ। ਅਸੀਂ ਇਹਨਾਂ ਦੀ ਹੋਜ਼ਰੀ ਹੈ ਜਿਹਨਾਂ ਦੀ, ਮੇਰਾ ਵੱਡਾ ਭਰਾ ਕਜ਼ਨ ਹੈ, ਹੋਜ਼ਰੀ ਇਹਨਾਂ ਦੀ। ਅਤੇ ਹੁਣ ਤਾਂ ਸਵੇਰੇ ਹੁਣ ਜੋ ਸੀਸੀਟੀਵੀ ਫੈਕਟਰੀ ਖੁੱਲੂਗੀ ਤਾਂ ਹੀ ਪਤਾ ਲੱਗੇਗਾ। ਹਾਂਜੀ, ਪੁਲਿਸ ਨੂੰ ਤੁਸੀਂ ਸੂਚਿਤ ਕਰਤਾ ਸੀ? ਪੁਲਿਸ ਦਰੇਸੀ ਧਮਕੀ ਦਿੱਤੀ ਸੀ ਇਹਨਾਂ ਨੇ ਚੌਥੇ ਤੇ ਕਿਸੇ ਦੇ ਕਿਰਿਆ ਤੇ ਧਮਕੀ ਦਿੱਤੀ ਸੀ। ਅਸੀਂ ਪੁਲਿਸ ਜਾ ਕੇ ਬਿਆਨ ਦਿੱਤਾ ਸੀਗਾ ਕਿ ਸਾਨੂੰ ਫਲਾਣਾ ਬੰਦਾ ਧਮਕੀ ਦੇ ਕੇ ਗਿਆ ਵਾ। ਪ੍ਰਸ਼ਾਸਨ ਤੁਹਾਨੂੰ ਇਹ ਮੰਗਿਆ ਜੀ, ਸਾਨੂੰ ਇਹ ਸ਼ੱਕ ਹੈ ਕਿ ਇਹ ਮਨੋਜ ਜੈਨ ਨਾਮ ਦੇ ਬੰਦੇ ਨੇ ਹਮਲਾ ਕਰਾਇਆ ਹੋਇਆ ਸਾਡੇ ਭਰਾ ਤੇ, ਬੁਰੀ ਤਰ੍ਹਾਂ ਇਹਨੂੰ ਹਮਲਾ ਕੀਤਾ ਹੈਗਾ। ਮਨੋਜ ਜੈਨ ਦੋ ਸਾਥੀਆਂ ਨੇ ਸੁੰਦਰ ਨਗਰ, ਦੇਖੋ ਜੀ ਉਹ ਪੇਸ਼ੈਂਟ ਕਹਿ ਰਹੇ ਆ, ਫਿਲਹਾਲ ਤਾਂ ਪੇਸ਼ੈਂਟ ਹੋਸ਼ 'ਚ ਹੈ ਨਹੀਂ ਪ੍ਰੋਪਰ। ਉਹ ਕਹਿੰਦਾ ਸੁੰਦਰ ਬੀਕਾਨੇਰ ਦੇ ਕੋਲ ਜਿਹੜਾ ਰਾਹਗੀਰ ਚੱਕ ਕੇ ਲੈ ਕੇ ਆਇਆ, ਉਹਨੇ ਦੱਸਿਆ ਵੀ ਬੀਕਾਨੇਰ ਦੇ ਕੋਲੋਂ ਇਹ ਇੰਜਰਡ ਸੀਗੇ, ਖੂਨ ਨਿਕਲ ਰਿਹਾ ਸੀ, ਭੱਜੇ ਭੱਜੇ ਆਏ ਆ। ਇਹ ਮੈਨੂੰ ਕਹਿੰਦਾ ਭਾਈ ਸਾਹਿਬ ਮੈਨੂੰ ਬਚਾ ਲਓ, ਮੈਨੂੰ ਲੋਕੀ ਮਾਰ ਰਹੇ ਹੈ, ਮੈਨੂੰ ਜਾਨੋਂ ਮਾਰਦੇ ਇਹਨਾਂ ਨੇ। ਜਿਹੜਾ ਹਮਲਾ ਨੁਕੀਲੀ ਚੀਜ਼ ਨਾਲ ਕੀਤਾ, ਨੁਕੀਲੀ ਚੀਜ਼ ਨਾਲ ਕੀਤਾ ਜੀ, ਖੂਨ ਨਿਕਲਿਆ ਹੈਗਾ ਵਾ, ਪਿੱਠ 'ਤੇ ਵੀ ਹੈ, ਗਰਦਨ 'ਤੇ ਵੀ ਹੈ, ਕੰਨ 'ਤੇ ਵੀ ਹੈ, ਕੰਨ 'ਤੇ ਵੀ ਇਹ ਚੀਜ਼ 'ਤੇ ਵੀ ਹੈਗੀ ਹੈ। ਰਾਹਗੀਰ ਇਹ ਕਹਿੰਦਾ ਜੀ ਇਸ ਟਾਈਮ ਬਹੁਤ ਖੂਨੋ ਖੂਨ ਸੀਗੇ, ਮੈਂ ਐਜ਼ ਏ ਹੈਲਪ ਕਰਕੇ ਉਹਨੂੰ ਫਟਾਫਟ ਇੱਥੇ ਛੱਡਿਆ ਮੈਂ। ਮਨੋਜ ਜੈਨ ਦਾ ਸ਼ੱਕ ਸਾਨੂੰ ਜੀ, ਪੂਰਾ ਸ਼ੱਕ, ਜਿਹੜੇ ਬਿਆਨਬਾਜ਼ੀ ਦਿੱਤੀ ਹੈ ਜਿਹੜੇ ਧੱਕਾ ਮੁੱਕੀ ਹੋਈ ਸੀਗੀ ਦਰੇਸੀ ਦੇ ਵਿੱਚ, ਉਹ ਕਹਿ ਕੇ ਗਿਆ ਸੀਗਾ ਮੈਂ ਇਹਨੂੰ ਦੇਖ ਲਵਾਂਗਾ। ਕਿੰਨੇ ਵਜੇ ਦਾ ਟਾਈਮ ਹੋਗਾ ਬਾਕੀ ਹੋਏਗਾ ਜਿਹੜਾ? ਇਹ ਅੱਜ ਅਪਰੋਕਸੀਮੇਟਲੀ ਜੀ 7:45 ਦਾ ਟਾਈਮ ਹੈਗਾ। ਠੀਕ ਹੈ, ਅੱਜ ਸ਼ਾਮ ਦਾ। ਓਕੇ ਜੀ, ਓਕੇ। ਸੁੰਦਰ ਨਗਰ ਦਾ ਵਾਕਿਆ ਜੀ ਇਹ ਕੁਛ ਦਿਨ ਪਹਿਲਾਂ, ਅਸਲੀ ਗੱਲ ਇਹ ਹੈਗੀ ਹੈ ਕੁਛ ਦਿਨ ਪਹਿਲਾਂ ਮਨੋਜ ਜੈਨ ਜੀ ਜਿਹੜੇ ਸੁੰਦਰ ਨਗਰ ਦੇ ਨਿਵਾਸੀ ਹੈ ਉਹਨਾਂ ਨੇ ਸੋਸ਼ਲ ਮੀਡੀਆ 'ਤੇ ਬਿਆਨ ਦਿੱਤਾ ਚਾਰ ਬੰਦਿਆਂ ਖਿਲਾਫ਼ ਜਿਨ੍ਹਾਂ 'ਚ ਮੇਰੇ ਫਾਦਰ ਦਾ ਨਾਮ ਮੇਰੇ ਬ੍ਰਦਰ ਦਾ ਨਾਮ ਵਿਪਨ ਜੀ ਦਾ ਨਾਮ। ਇਹਨਾਂ ਨੇ ਇਹ ਬਿਆਨ ਦਿੱਤਾ ਕਿ ਇਹ ਸੁੰਦਰ ਨਗਰ ਜੈਨ ਮੰਦਿਰ ਦੇ ਜੀਵ ਦੇ ਆ ਗੱਲੇ ਦੇ ਵਿੱਚੋਂ ਜਿਹੜੀ ਦਾਨ ਦੀ ਰਕਮ ਹੁੰਦੀ ਹੈ ਉਹ ਚੋਰੀ ਕਰਕੇ ਲੈ ਗਈ। ਸੁੰਦਰ ਨਗਰ ਜੈਨ ਮੰਦਿਰ ਪੁਲਿਸ ਚੌਂਕੀ ਦੇ ਕੋਲ ਮੰਦਿਰ ਹੈ, ਉੱਥੇ ਮਨੋਜ ਜੈਨ ਜੀ ਨੇ ਬਿਆਨਬਾਜ਼ੀ ਦਿੱਤੀ ਹੈ ਕਿ ਇਹ ਚੋਰੀ ਕਰਕੇ ਪੈਸੇ ਲੈ ਗਏ। ਕੱਲ੍ਹ ਦਰੇਸੀ ਦੇ ਵਿੱਚ ਕਿਸੇ ਦੀ ਕਿਰਿਆ ਸੀਗੀ, ਸਾਰਾ ਜੈਨ ਸਮਾਜ ਦੇ ਇਕੱਠਾ ਹੋਇਆ ਸੀਗਾ, ਉੱਥੇ ਦੋਨੋਂ ਗਰੁੱਪ ਦੇ ਵਿੱਚ ਤੂੰ ਤੂੰ ਮੈਂ ਹੋ ਗਈ ਧੱਕਾ ਮੁੱਕੀ ਵੀ ਹੋਈ ਹੈ। ਉੱਥੇ ਮਨੋਜ ਜੈਨ ਇਹ ਗੱਲ ਕਹਿ ਕੇ ਗਿਆ ਮੈਂ ਤੁਹਾਨੂੰ ਸਭ ਨੂੰ ਦੇਖ ਲਵਾਂਗਾ। ਔਰ ਅੱਜ ਪੰਚਮ ਜੈਨ ਦੇ ਉੱਪਰ ਰਾਤ ਨੂੰ ਕੋਈ 7:45 ਦੇ ਕਰੀਬ ਸੁੰਦਰ ਨਗਰ ਚੌਂਕ ਦੇ ਵਿੱਚ ਹਮਲਾ ਹੋਇਆ ਹੈ। 4 ਤੋਂ 5 ਅਗਿਆਤ ਹਮਲਾਵਰ ਸੀਗੇ, ਬੁਰੀ ਤਰ੍ਹਾਂ ਮਾਰ ਕੁੱਟ ਕੇ ਗਏ ਹੈ। ਇਹ ਉੱਥੋਂ ਬਚ ਕੇ ਭੱਜਿਆ ਅਤੇ ਕਿਸੇ ਰਾਹਗੀਰ ਨੇ ਇਹਨੂੰ ਲਿਫਟ ਦੇ ਕੇ ਵਿਚਾਰਾ ਇੱਥੇ ਸਿਵਲ ਹਸਪਤਾਲ ਛੱਡ ਕੇ ਗਿਆ ਹੈਗਾ। ਇਹਨਾਂ ਦੀ ਡੈਜ਼ਿਗਨੇਸ਼ਨ ਕੀ ਹੈ ਉੱਥੇ ਮੰਦਿਰ 'ਚ? ਮੰਦਿਰ ਦੇ ਵਿੱਚ ਇੱਕ ਕੈਸ਼ੀਅਰ ਦੇ ਪਤਾ ਜੀ? ਨਹੀਂ, ਕੋਈ ਨਹੀਂ ਜੀਵ ਦੇ ਦੱਸ ਸਕਦੇ ਜੀ। ਉਹ 4 ਤੋਂ 5 ਬੰਦੇ ਸੀਗੇ ਜੀ, ਬਿਲਕੁਲ ਤਿਆਰ। ਇੱਥੇ ਦੇਖੋ ਜੀ, ਅਸੀਂ ਇਹ ਦੇਖਿਆ ਨਹੀਂ, ਪੇਸ਼ੈਂਟ ਨੇ ਦੇਖਿਆ। ਪੇਸ਼ੈਂਟ ਇਸ ਟਾਈਮ ਬਿਆਨ ਦੇਣ ਦੀ ਕੰਡੀਸ਼ਨ ਹੈ ਨਹੀਂ ਗਾ। ਸਰ ਤੁਹਾਨੂੰ ਸਵੇਰੇ ਤੋਂ ਲੱਗੋ ਇਸ ਟਾਈਮ 10 ਵਜੇ ਫੈਕਟਰੀ ਪਤਾ ਕਰ ਰਹੇ ਹਾਂ। ਇਹਨਾਂ ਦੀ ਹੋਜ਼ਰੀ ਹੈ ਜਿਹਨਾਂ ਦੀ।
ਮੇਰਾ ਵੱਡਾ ਭਰਾ ਕਜ਼ਨ ਹੈ ਹੌਜ਼ਰੀ ਇਹਨਾਂ ਦੀ ਅਤੇ ਹੁਣ ਤਾਂ ਸਵੇਰੇ ਹੁਣ ਜੋ ਸੀ ਸੀ ਟੀ ਫੈਕਟਰੀ ਖੁੱਲੂਗੀ ਤਾਂ ਹੀ ਪਤਾ ਲੱਗੇਗਾ ਹਾਂਜੀ ਪੁਲਿਸ ਨੂੰ ਤੁਸੀਂ ਸੂਚਿਤ ਕਰਤਾ ਸੀ ਸਾਨੂੰ ਸ਼ੱਕ ਹੈ ਕਿ ਮਨੋਜ ਜਾਂ ਨਾਮ ਦੇ ਬੰਦੇ ਨੇ ਹਮਲਾ ਕਰਾਇਆ ਹੈ ਸਾਡੇ ਭਰਾ ਦੇ ਬੁਰੀ ਤਰ੍ਹਾਂ ਨੂੰ ਹਮਲਾ ਕੀਤਾ ਹੈਗਾ ਮਨੋਜ ਜਾਂ ਦੋ ਸਾਥੀਆਂ ਨੇ ਸੁੰਦਰ ਨਗਰ ਦੇਖੋ ਜੋ ਪੇਸ਼ੈਂਟ ਕਹਿ ਰਹੇ ਹੈ ਫਿਲਹਾਲ ਤਾਂ ਪੇਸ਼ੈਂਟ ਹੋਸ਼ ਹੈ ਨਹੀਂ ਪ੍ਰੋਪਰ ਖੂਨ ਨਿਕਲ ਰਿਹਾ ਸੀ ਭੱਜੇ ਭੱਜੇ ਆਏ ਆ ਇਹ ਮੈਨੂੰ ਕਹਿੰਦਾ ਭਾਈ ਸਾਹਿਬ ਮੈਨੂੰ ਬਚਾ ਲਓ ਮੈਨੂੰ ਲੋਕੀ ਮਾਰ ਰਹੇ ਹੈ ਮੈਨੂੰ ਜਾਨੋਂ ਮਾਰਦੇ ਇਹਨਾਂ ਨੇ ਜਿਹੜਾ ਹਮਲਾ ਨੁਕੀਲੀ ਜੀ ਨੇ ਕੀਤਾ ਖੂਨ ਨਿਕਲਿਆ ਹੈਗਾ ਵਾ ਪਿੱਠ ਤੇ ਵੀ ਹੈ ਗਰਦਨ ਤੇ ਵੀ ਹੈ ਕੰਨ ਤੇ ਵੀ ਹੈ ਕੰਨ ਤੇ ਵੀ ਇਹ ਚੀਜ਼ ਤੇ ਵੀ ਹੈਗੀ ਆ ਰਾਹਗੀਰ ਇਹ ਕਹਿੰਦਾ ਇਸ ਟਾਈਮ ਬਹੁਤ ਖੂਨੋ ਖੂਨ ਸੀਗੇ ਮੈਂ ਐਜ਼ ਹੈਲਪ ਕਰਕੇ ਉਹਨੂੰ ਫਟਾਫਟ ਇੱਥੇ ਛੱਡਿਆ ਮੈਂ ਮਨੋਜ ਜਾਂ ਤਾਂ ਸ਼ੱਕ ਸਾਨੂੰ ਜੀ ਪੂਰਾ ਸ਼ੱਕ ਜਿਹੜੇ ਬਿਆਨਬਾਜ਼ੀ ਦਿੱਤੀ ਹੈ ਜਿਹੜੇ ਧੱਕਾ ਮੁੱਕੀ ਹੋਈ ਸੀਗੀ ਦ੍ਰਿਸ਼ੀ ਦੇ ਵਿੱਚ ਉਹ ਕਹਿ ਕੇ ਗਿਆ ਸੀਗਾ ਮੈਂ ਉਹਨੂੰ ਦੇਖ ਲਵਾਂਗਾ ਇਹ ਅੱਜ ਅਪਰੋਕਸੀਮੇਟਲੀ ਜੀ 1:45 ਦਾ ਟਾਈਮ ਹੈਗਾ ਅੱਜ ਸ਼ਾਮ ਦਾ ਓਕੇ ਓਕੇ।